ਇੱਕ ਸੇਠ ਸੀ ਜੀ, ਜਿਹਦਾ ਨਾਮ ਲਿਖਤ 'ਚ ਆਇਆ ਨਾਨਕ ਚੰਦ ਸੇਠ। ਇਹ ਰਾਮਪੁਰਾ ਫੂਲ ਦਾ ਰਹਿਣ ਵਾਲਾ ਸੀ, ਰਾਮਪੁਰਾ ਫੂਲ ਦਾ। ਰੂੰ ਦਾ ਜਿਹੜਾ ਕਾਰਖਾਨਾ ਸਾਸਨ ਉਹਦਾ ਮਾਲਕ ਸੀ, ਚੌਖੀ ਮਾਇਆ ਸੀ। ਰੂੰ ਦਾ ਜਿਹੜਾ ਕਾਰਖਾਨਾ ਹੁੰਦਾ ਨਾ ਕਾਟਨ ਦਾ, ਉਹਦਾ ਮਾਲਕ ਸੀ, ਚੌਖੀ ਮਾਇਆ ਸੀ, ਬਹੁਤ ਚੌਖੀ ਮਾਇਆ। ਘਰ 'ਚ ਪੁੱਤਰ ਨਹੀਂ ਸੀ। ਬੜੇ ਧਿਆਨ ਦੇ ਨਾਲ ਸੁਣਨਾ ਸਾਸਿੰਗ, ਮੈਂ ਜਦੋਂ ਸਾਖੀ ਪੜ੍ਹੀ ਮੈਂ ਹੈਰਾਨ ਹੋ ਗਿਆ। ਘਰ 'ਚ ਔਲਾਦ ਨਹੀਂ, ਸੁੱਖ ਸਹੂਲਤ ਸਾਰੀਆਂ, ਅੱਗੋਂ ਸੰਭਾਲਣ ਵਾਲਾ ਨਹੀਂ। ਸ਼ੋ ਸੁਣੀ ਧੰਨ ਧੰਨ ਬਾਬਾ ਮਾਰ ਨਾਮ ਸਿੰਘ ਜੀ ਦੀ, ਪੁੱਛੋ ਸਾਹਿਬ ਆ ਗਿਆ ਜੀ। ਟਿੱਲਾ ਸਾਹਿਬ ਬਾਬਾ ਜੀ ਬੈਠੇ ਸਨ ਸਾਹਮਣੇ, ਆ ਕੇ ਸੇਠ ਤੇ ਸਠਾਣੀ ਦੋਨੋਂ ਬੈਠ ਗਏ। ਨਾਨਕ ਚੰਦ ਨਾਮ ਹੈ ਸੇਠ, ਨਾਨਕ ਚੰਦ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਕਹਿੰਦੇ ਦਰਸ਼ਨ ਕੀ ਪ੍ਰਸ਼ਨ, ਧਿਆਨ ਨਾਲ ਸੁਣ, ਦਰਸ਼ਨ ਕੀ ਪ੍ਰਸ਼ਨ, ਮਤਲਬ ਦਰਸ਼ਨ ਕਰਨ ਵਾਸਤੇ ਆਏ ਹੋ ਕਿ ਕੋਈ ਸਵਾਲ ਹੈ, ਕੋਈ ਮੰਗ ਹੈ? ਹੱਥ ਜੋੜੇ ਕਹਿੰਦੇ ਜੀ ਬੇਨਤੀ ਹੈ, ਆਖੋ ਸਾਧਨਾ ਜੀ ਬੇਨਤੀ। ਬਾਬਾ ਜੀ ਕਹਿੰਦੇ ਠੀਕ ਹੈ, ਸ਼ੁੱਧ ਦੱਸੋ। ਕਹਿੰਦੇ ਬਾਬਾ ਜੀ ਮਾਇਆ ਚੌਖੀ ਹੈ, ਬਹੁਤ ਮਾਇਆ, ਬਹੁਤ ਜ਼ਮੀਨ ਜਾਇਦਾਦ ਧਨ ਦੌਲਤ, ਕੀ ਚਾਹੁੰਦਾ ਜੀ? ਪੁੱਤਰ, ਪੁੱਤਰ ਚਾਹੁੰਦਾ ਕਿ ਇਹਨੂੰ ਕੋਈ ਸੰਭਾਲ ਸਕੇ। ਬਾਬਾ ਜੀ ਹੱਸ ਪਏ, ਕਹਿੰਦੇ ਅੱਛਾ ਮਾਇਆ ਚੌਖੀ ਹੈ? ਕਹਿੰਦਾ ਮਾਇਆ ਚੌਖੀ। ਕਹਿੰਦੇ ਫਿਰ ਇੱਦਾਂ ਨਹੀਂ ਦੇਵਾਂਗੇ, ਫਿਰ ਮਾਇਆ ਲੈ ਕੇ ਦੇਵਾਂਗੇ। ਆਖੋ ਸਤਨਾਮ, ਪੁੱਤਰ ਦੇਵਾਂਗੇ ਫਿਰ ਇੱਦਾਂ ਨਹੀਂ, ਫਿਰ ਮਾਇਆ ਲੈ ਕੇ ਦੇਵਾਂਗੇ ਪੁੱਤਰ। ਹੁਣ ਜਿੰਨੇ ਨੇੜੇ ਸੰਗੀ ਬੈਠੇ ਉਹ ਸਾਰੇ ਹੈਰਾਨ ਹੋ ਗਏ। ਕਹਿੰਦੇ ਅੱਜ ਤੱਕ ਬਾਬਾ ਜੀ ਨੇ ਕਿਸੇ ਕੋਲੋਂ ਮਾਇਆ ਨਹੀਂ ਮੰਗੀ, ਕਿਸੇ ਕੋਲੋਂ ਵੀ ਮਾਇਆ ਨਹੀਂ ਮੰਗੀ। ਆ ਬਾਬਾ ਜੀ ਨੇ ਕੀ ਗੱਲ ਕਰਤੀ? ਕਹਿੰਦੇ ਜੇ ਚੌਖੀ ਮਾਇਆ, ਫਿਰ ਚੌਖੀ ਮਾਇਆ ਲਵਾਂਗੇ ਤਾਂ ਪੁੱਤਰ ਦੇਵਾਂਗੇ। ਸਾਰੇ ਹੈਰਾਨ, ਬਾਬਾ ਜੀ ਵੀ ਖੇਡਾਂ ਹੁੰਦੀਆਂ ਮਹਾਂਪੁਰਖਾਂ ਦੀ, ਸੁਣਿਓ ਬਸ ਧਿਆਨ ਦੇ ਨਾਲ। ਕਹਿੰਦੇ ਬੋਲ ਮਨਜ਼ੂਰ ਹੈ? ਕਹਿੰਦੇ ਜੀ ਮਨਜ਼ੂਰ। ਕਹਿੰਦੇ 10,000 ਦੇਗਾ ਤਾਂ ਪੁੱਤਰ ਦੇਵਾਂਗੇ, ਧਿਆਨ ਨਾਲ ਸੁਣ। ਉਸ ਵੇਲੇ 10,000 ਬਹੁਤ ਵੱਡੀ ਰਕਮ। ਸਾਰੇ ਹੈਰਾਨ ਹੋ ਗਏ, ਕਹਿੰਦੇ ਬਾਬਾ ਜੀ ਨੇ ਅੱਜ ਤੱਕ ਮਾਇਆ ਨਹੀਂ ਮੰਗੀ, ਅੱਜ ਤੱਕ ਕਿਸੇ ਕੋਲੋਂ ਵੀ ਮਾਇਆ ਨਹੀਂ ਮੰਗੀ। ਤੇ ਕਮਾਲ ਹੋ ਗਈ, ਮਤਲਬ ਸਮਝ ਤਾਂ ਗਏ ਸਾਰੇ ਕਿ ਕੋਈ ਖੇਡ ਹੈ, ਕੋਈ ਗੱਲ ਹੈ। ਉਹ ਕਹਿੰਦੇ ਜੀ ਮਨਜ਼ੂਰ ਹੈ ਜੀ ਦਿੱਤੇ। ਬਾਬਾ ਜੀ ਕਹਿੰਦੇ ਫਿਰ ਕੰਮ ਕਰਨਾ ਪੈਣਾ ਤੈਨੂੰ, ਇੱਕ ਕੰਮ ਕਰਨਾ ਪੈਣਾ, ਕਰ ਲਏਗਾ? ਕਹਿੰਦੇ ਜੀ ਹੁਕਮ ਕਰੋ। ਅੰਮ੍ਰਿਤ ਵੇਲੇ ਉੱਠ ਕੇ ਬਾਬਾ ਜੀ ਸਾਰਿਆਂ ਨੂੰ ਅੰਮ੍ਰਿਤ ਵੇਲੇ ਦਾ ਨੇਮ ਦਿੰਦੇ ਸਨ। ਹਰ ਇੱਕ ਜਿਹੜਾ ਜਗਿਆਸੂ ਆਉਂਦਾ ਸੀ ਬਾਬਾ ਜੀ ਨੇ ਅੰਮ੍ਰਿਤ ਵੇਲੇ ਨਾਲ, ਬਾਣੀ ਨਾਲ, ਭਜਨ ਨਾਲ, ਗੁਰੂ ਨਾਨਕ ਦੇ ਚਰਨਾਂ ਨਾਲ ਜੋੜਨਾ। ਤਾਰਿਆਂ ਦੀ ਛਾਂ 'ਚ 2.5-3 ਘੰਟੇ ਬਹਿ ਕੇ ਇਬਾਦਤ ਕਰਨੀ ਪੈਣੀ, ਕਰ ਲਏਗਾ? ਕਹਿੰਦੇ ਜੀ ਕਰਾਂਗਾ। 2.5-3 ਘੰਟੇ ਬੰਦਗੀ ਕਰਨੀ ਪੈਣੀ, ਕਰੇਗਾ? ਕਹਿੰਦੇ ਜੀ ਕਰਾਂਗਾ।
ਕਹਿੰਦੇ ਜੇ 2.5-3 ਘੰਟੇ ਬੰਦਗੀ ਕਰੇਗਾ ਜਾਂ ਬਚਨ ਹੋਇਆ ਗੁਰੂ ਨਾਨਕ ਤੇਰੇ ਘਰ ਪੁੱਤਰ ਬਖਸ਼ਣਗੇ। ਕਹਿੰਦੇ ਹੋਏਗਾ ਹੀ ਛਾਂਗਾ, ਧਿਆਨ ਨਾਲ ਸੁਣਿਓ, ਛਾਂਗਾ, ਛਾਂਗੇ ਦਾ ਮਤਲਬ ਹੁੰਦਾ 6 ਉਂਗਲਾਂ, ਇੱਕ ਹੱਥ ਦੀਆਂ 6 ਉਂਗਲਾਂ, ਸਾਡੀਆਂ 5 ਨੇ, ਉਹਦੀਆਂ 6 ਉਂਗਲਾਂ। ਆਮ ਤੁਸੀਂ ਛਾਂਗੇ ਦੇਖੇ ਹੋਣੇ ਕਈ ਬੰਦੇ ਸਾਧ, ਮੈਂ ਆਪ ਵੇਖਿਆ, ਇੱਕ ਸਾਡਾ ਬੱਚਾ ਸੀਗਾ ਉਹਦੀ 6 ਉਂਗਲਾਂ ਸਨ ਜੀ। ਕਹਿੰਦੇ ਹੋਏਗਾ ਛਾਂ, ਪਹਿਲਾਂ ਹੀ ਦੱਸਤਾ, ਕਹਿੰਦੇ ਹੋਏਗਾ ਛਾਂਗਾ, ਇਹ ਨਿਸ਼ਾਨੀ ਹੈ ਗੁਰੂ ਨਾਨਕ ਦੇ ਘਰੋਂ ਆਇਆ ਉਹ ਪੁੱਤਰ। ਜਦੋਂ ਬਾਬਾ ਜੀ ਨੇ ਆਹ ਨਿਸ਼ਾਨੀ ਦੱਸੀ ਉਹਨਾਂ ਨੂੰ ਯਕੀਨ ਹੋ ਗਿਆ ਕਿ ਕਿਰਪਾ ਵਰਤੇਗੀ। ਕਹਿੰਦੇ ਪਰ ਕਿਰਪਾ ਤਾਂ ਵਰਤੇਗੀ ਜੇ ਅੰਮ੍ਰਿਤ ਵੇਲਾ ਸੰਭਾਲੋਗੀ ਜੀ। 7 ਜਦੋਂ ਬਖਸ਼ਿਸ਼ ਹੋ ਗਈ ਫਿਰ ਬਾਈ ਸਾਡੀ ਭੇਟਾ ਸਾਨੂੰ ਆ ਕੇ ਦੇ ਦੇ ਜੀ। 7 ਬੱਚੇ ਹੁਣ ਧਿਆਨ ਨਾਲ ਸੁਣਨਾ ਜੀ। ਸਾਲ ਬਾਅਦ ਕਿਰਪਾ ਹੋਈ ਜੀ, ਪੁੱਤਰ ਹੋਇਆ, ਉੱਦਾਂ ਹੀ ਜਿਹੜੀ ਨਿਸ਼ਾਨੀ ਦੱਸੀ ਸੀ ਇੱਕ ਹੱਥ ਦੀਆਂ 6 ਉਂਗਲਾਂ, ਛਾਂਗਾ ਹੋਇਆ ਪੁੱਤਰ। ਲਿਖਤ 'ਚ ਲਿਖਿਆ ਜਦੋਂ ਇਹ ਬੱਚਾ ਵੱਡਾ ਹੋਇਆ, ਹਾਲੇ ਸਾਖੀ ਅੱਗੇ ਚੱਲਣੀ ਹੈ, ਮੈਂ ਪਹਿਲੇ ਦੱਸ ਰਿਹਾ, ਜਦੋਂ ਬੱਚਾ ਵੱਡਾ ਹੋਇਆ ਸੀ ਇਹਨੂੰ ਛਾਂਗਾ ਸੇਠ ਕਹਿੰਦੇ ਸਨ, ਛਾਂਗਾ ਸੇਠ, ਏਦਾਂ ਇਹਦਾ ਨਾਮ ਹੀ ਛਾਂਗਾ ਸੇਠ ਪੈ ਗਿਆ ਸੀ 6 ਉਂਗਲਾਂ ਕਰਕੇ। ਜਦੋਂ ਬੱਚਾ ਹੋਇਆ ਤੇ ਸਾਧ ਸੰਗਤ ਧੰਨਵਾਦ ਕਰਨ ਲਈ, ਸ਼ੁਕਰਾਨਾ ਕਰਨ ਲਈ ਇਹ ਆ ਗਏ ਜੀ। ਘਰਵਾਲੀ ਨੂੰ, ਸੇਠਾਣੀ ਨੂੰ ਨਹੀਂ ਲੈ ਕੇ ਆਇਆ, ਆਪ ਇਕੱਲਾ ਆਇਆ। ਇਕੱਲਾ ਆਇਆ ਤੇ 5000 ਰੁਪਈਆ ਅੱਗੇ ਰੱਖ ਦਿੱਤਾ, 5000। ਤੇ ਬਾਬਾ ਜੀ ਨੂੰ ਕਹਿਣ ਲੱਗਾ, ਕਹਿੰਦਾ ਬਾਬਾ ਜੀ ਆਹ 5000 ਹੈ। ਕਹਿੰਦਾ ਸੇਠਾ ਗੱਲ ਤਾਂ 10000 ਦੀ ਹੋਈ ਸੀ, ਗੱਲ ਤਾਂ 10000 ਦੀ ਹੋਈ ਸੀ, ਤੂੰ 5000 ਲਿਆਇਆ। ਹੁਣ ਜਿਹੜੇ ਫਿਰ ਸੰਗੀ ਬੈਠੇ ਉਹ ਫਿਰ ਹੈਰਾਨ ਹੋਏ, ਕਹਿੰਦੇ ਬਈ ਕਮਾਲ ਹੋ ਗਈ, ਬਈ ਬਾਬਾ ਜੀ ਨੇ ਅੱਜ ਤੱਕ ਕਿਸੇ ਕੋ ਪਤਾ ਨਹੀਂ ਸੇਠ ਕੋਲੋਂ ਕਿਉਂ ਇੱਦਾਂ ਮਤਲਬ। ਕਹਿੰਦੇ ਸੇਠਾ ਗੱਲ ਤਾਂ 10000 ਦੀ ਸੀ, ਤੂੰ 5000 ਲਿਆਇਆ। ਕਹਿੰਦੇ ਬਾਬਾ ਜੀ ਬਈ ਕਾਰੋਬਾਰ ਥੋੜ੍ਹਾ ਜਿਹਾ ਮੰਦਾ ਠੰਡਾ ਚੱਲਦਾ ਪਿਆ, ਆਹ ਹੋ ਗਿਆ, ਉਹ ਹੋ ਗਿਆ, ਕੁਝ ਘਾਟੇ ਪੈ ਗਏ ਜੀ, ਇੱਦਾਂ ਹੋ ਗਿਆ, ਉਂਝ ਹੋ ਗਿਆ। ਚਲੋ ਕੋਈ ਨਹੀਂ, 5000 ਵੀ ਕਿਹੜੀ ਥੋੜ੍ਹੀ ਰਕਮ ਹੁੰਦੀ ਹੈ, 5000 ਚ ਸਾਰ ਲਓ। ਇਹ ਗੱਲ ਸੱਚੀ ਹੈ ਸਤਸੰਗ ਜੀ, ਜਦੋਂ ਤੱਕ ਲੋੜ ਹੁੰਦੀ ਨਾ ਉਦੋਂ ਤੱਕ ਬੰਦਾ ਕਮਿਟ ਕਰੀ ਜਾਂਦਾ ਜੀ, ਮੈਂ ਆਹ ਵੀ ਕਰ ਦੂੰਗਾ, ਆਹ ਵੀ ਕਰ ਦੂੰਗਾ, ਆਹ ਵੀ ਕਰ ਦੂੰਗਾ, ਆਹ ਵੀ ਲੈ ਦੂੰਗਾ, ਆਹ ਵੀ। ਉਹ ਮਹਾਰਾਜ ਦੇ ਅੱਗੇ ਵੀ ਸੁਖਣੇ ਸੁੱਖ ਲੈਂਦਾ, ਮਹਾਰਾਜ ਭੁੱਖੇ ਨਹੀਂ ਸਾਡੇ ਸੁਖਣੇ ਦੇ। ਤੁਸੀਂ ਖਾਲੀ ਮਹਾਰਾਜ ਨੂੰ ਪਿਆਰ ਨਾਲ ਰਿਝਾ ਲਓ, ਤੁਸੀਂ ਮਹਾਰਾਜ ਨੂੰ ਪਿਆਰ ਨਾਲ ਅੰਮ੍ਰਿਤ ਵੇਲੇ ਬਹਿ ਕੇ ਰਿਝਾ ਲਓ, ਤੁਹਾਡੇ ਸੁਖਣਿਆਂ ਦੇ ਸੁੱਖੇ ਭੁੱਖੇ ਨਹੀਂ ਹੈ ਮਹਾਰਾਜ। ਮਹਾਰਾਜ ਖਾਲੀ ਇੱਕ ਚੀਜ਼ ਦੇ, ਮੈਂ ਸਾਫ਼ ਕਹਿ ਦਿਆਂ, ਭੁੱਖੇ ਨੇ ਸਿੱਖ ਦੇ ਅੰਮ੍ਰਿਤ ਵੇਲੇ ਦੇ। ਸੱਚ ਅਸੀਂ ਸੁਖਣੇ ਸੁੱਖ ਲੈਂਦੇ ਹਾਂ, ਇਹ ਸੁਖਣੇ ਕੀ ਨੇ? ਸਿੱਧੀ ਲੈਂਗੁਏਜ 'ਚ ਬੋਲਾਂ, ਰਿਸ਼ਵਤ। ਅਗੋ ਸਾਧਨ ਬਾਬਾ ਜੀ ਆਹ ਕੰਮ ਕਰ ਦਿਓ, ਮੈਂ ਆਹ ਚੀਜ਼, ਮੈਂ ਹਜ਼ੂਰ ਸਾਹਿਬ ਆਵਾਂਗਾ, ਮੈਂ ਹੇਮਕੁੰਡ ਸਾਹਿਬ ਆਵਾਂਗਾ, ਮੈਂ ਪਟਨਾ ਸਾਹਿਬ ਆ ਚੀਜ਼ ਚੜ੍ਹਾਵਾਂਗਾ, ਆ ਰੁਮਾਲਾ ਚੜ੍ਹਾਵਾਂਗਾ, ਇਹ ਲੰਗਰ ਕਰਾਂਗਾ, ਕੀ ਹੈ? ਆ ਤੂੰ ਗੁਰੂ ਨੂੰ ਰਿਸ਼ਵਤ ਦੇਈ ਜਾਂ। ਕੱਲ੍ਹ ਮੈਂ ਮਹਾਂਪੁਰਖਾਂ ਦੇ ਇੱਕ ਬੋਲ ਸੁਣਦਾ ਪਿਆ ਸੀ, ਇੱਕ ਪਿਓ ਪੁੱਤਰ ਵਾਸਤੇ ਸੰਤਰੇ ਲਿਆਇਆ ਜੀ, ਪੁੱਤਰ ਵਾਸਤੇ ਸੰਤਰੇ ਲਿਆਇਆ, ਉਹ ਥੈਲੇ ਵਿੱਚੋਂ ਸਾਧ ਸੰਗਤ ਪੁੱਤਰ ਨੇ ਇੱਕ ਸੰਤਰਾ ਚੱਕਿਆ, ਸੰਤਰਾ ਛਿਲਿਆ, ਪਿਓ ਨੇ ਗੋਦੀ 'ਚ ਚੁੱਕਿਆ ਹੋਇਆ ਸੀ ਪੁੱਤਰ ਨੂੰ, ਹੁਣ ਪੁੱਤਰ ਨੇ ਸੰਤਰਾ ਛਿਲਿਆ,
ਸੰਤਰਾ ਛਿਲ ਕੇ ਇੱਕ ਫਾੜੀ ਕੱਢ ਕੇ ਨਾ ਪਿਓ ਨੂੰ ਕਹਿੰਦਾ, ਕਹਿੰਦਾ ਲੈ ਪਾਪਾ ਇੱਕ ਫਾੜੀ ਤੂੰ ਵੀ ਕੀ ਯਾਦ ਰੱਖੇਗਾ, ਆਖੋ ਸਤਨਾਮ ਤੂੰ ਵੀ ਕੀ ਯਾਦ ਰੱਖੇਗਾ। ਮਹਾਂਪੁਰਖ ਕਹਿੰਦੇ ਇਹ ਇਹ ਸਾਡਾ ਹਾਲ ਹੈ। ਲਿਫਾਫੇ ਗੁਰੂ ਨਾਨਕ ਨੇ ਦਿੱਤੇ, ਪਦਾਰਥ ਗੁਰੂ ਨਾਨਕ ਨੇ ਦਿੱਤੇ, ਮਹਿਲ ਮਾੜੀਆਂ ਦੌਲਤ ਗੁਰੂ ਨਾਨਕ ਨੇ, ਅਤੇ ਛੋਟੀ ਜਿਹੀ ਫਾੜੀ ਕੱਢ ਕੇ ਕਹਿੰਦੇ ਲੈ ਬਾਬਾ ਜੀ ਲੈ ਗੁਰੂ ਨਾਨਕ ਜੀ ਤੁਸੀਂ ਵੀ ਕੀ ਯਾਦ ਰੱਖੋਗੇ, ਕਿਹੜੇ ਸੇਠ ਨਾਲ ਪਾਲਾ ਪਿਆ ਹੈ। ਆਹ ਹਾਲ ਹੈ ਸਾਡਾ, ਆਹ ਹਾਲ ਹੈ ਸਾਡਾ। ਇਹ ਸੁਖਣੇ ਕੀ ਨੇ, ਕੀ ਨਾ ਸੁਖਣੇ, ਉਹ ਫਾੜੀ ਦਿਖਾਣੀ, ਉਹ ਸੰਤਰੇ ਦੀ ਫਾੜੀ ਦਿਖਾਣੀ ਕਿ ਬਾਬਾ ਜੀ ਆਹ ਕੰਮ ਕਰ ਦਿਓ ਅਤੇ ਆ ਉਹ ਭੁੱਖੇ ਨਹੀਂ ਰਿਸ਼ਵਤ। ਤੂੰ ਕੁਝ ਨਾ ਸੁੱਖ, ਕੁਝ ਨਾ ਸੁੱਖ ਸਿੱਖਾ, ਤੂੰ ਖਾਲੀ ਅੰਮ੍ਰਿਤ ਵੇਲੇ ਬਹਿ ਕੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਬਹਿ ਜਾ ਔਰ ਗੁਰੂ ਨਾਨਕ ਦੇ ਪਿਆਰ 'ਚ ਬਾਣੀ ਪੜ੍ਹ, ਸਿਮਰਨ ਕਰ। ਤੂੰ ਮੰਗਦਾ, ਮੰਗਣ ਦੀ ਵੀ ਲੋੜ ਨਹੀਂ, ਉਹ ਤੇਰੇ ਮੰਗਣ ਤੋਂ ਪਹਿਲਾਂ ਗੁਰੂ ਨਾਨਕ ਤੇਰੀ ਲੋੜ ਪੂਰੀ ਕਰਨਗੇ। ਆਖੋ ਸਾਧਨਾ ਸੱਚ ਸਤਿ ਸ੍ਰੀ ਅਕਾਲ। ਪਿਆਰ 'ਚ ਬੈਠੋ, ਪਿਆਰ 'ਚ ਬੈਠੋ ਗੁਰੂ ਨਾਨਕ ਨੇ, ਦੇਖੋ ਫਿਰ ਕਿੱਦਾਂ ਗੁਰੂ ਨਾਨਕ ਵਰਤੇ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ। ਇੱਕ ਡਰ ਦੇ ਨਾਲ ਨਾਮ ਜਪਿਆ ਜਾਂਦਾ, ਇੱਕ ਪਿਆਰ ਦੇ ਨਾਲ। ਦਿੱਕਤ ਆ ਗਈ, ਤਕਲੀਫ ਆ ਗਈ, ਡਰ ਹੈ ਕਿ ਹੋਰ ਨਾ ਵੱਧ ਜਾਵੇ ਕੰਮ, ਖਤਮ ਹੋ ਜਾਵੇ ਕੰਮ, ਵਾਹਿਗੁਰੂ ਕਿਰਪਾ। ਡਰ ਕਰਕੇ ਭਗਤੀ ਕਰ, ਲੋੜ ਕਰਕੇ ਭਗਤੀ ਕਰ। ਇੱਕ ਹੁੰਦਾ ਪਿਆਰ ਕਰਕੇ, ਹੁਣ ਘਰ 'ਚ ਸੁੱਖ ਸ਼ਾਂਤੀ ਖੇੜਾ ਆਨੰਦ ਹੈ। ਇਸ ਵੇਲੇ ਕੋਈ ਸਾਧਸੰਗਤ ਉੱਠ ਕੇ ਅੰਮ੍ਰਿਤ ਵੇਲੇ ਬੈਠਾ, ਪਾਤਸ਼ਾਹ ਕਹਿੰਦੇ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਿਹੜਾ ਪਿਆਰ 'ਚ ਬੈਠਾ ਹੈ ਨਾ, ਘਰ 'ਚ ਕੋਈ ਰੋਗ ਨਹੀਂ ਹੈ, ਕੋਈ ਸੋਗ ਨਹੀਂ ਹੈ, ਕੋਈ ਵਿਪਤਾ ਨਹੀਂ ਹੈ, ਕੋਈ ਦੁਬਧਾ ਨਹੀਂ ਹੈ, ਕੋਈ ਤਕਲੀਫ ਨਹੀਂ ਹੈ, ਕਾਰੋਬਾਰ ਵੀ ਚੜ੍ਹਦੀ ਕਲਾ 'ਚ ਸਭ ਠੀਕ ਠਾਕ ਕੋਕੇ ਚੱਲਦਾ, ਉਸ ਵੇਲੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਪੇ ਕਰਦੇ ਹੋ, ਗੁਰੂ ਨਾਨਕ ਨੂੰ ਰਿਜਾ ਰਹੇ ਹੋ, ਗੁਰੂ ਨਾਨਕ ਦੇ ਪਿਆਰ 'ਚ ਬੈਠੇ ਹੋ ਨਾ। ਮਹਾਰਾਜ ਮੰਗਣ ਨਹੀਂ ਦੇਣਗੇ ਤੁਹਾਨੂੰ, ਤੁਹਾਡੇ ਮੰਗਣ ਤੋਂ ਪਹਿਲਾਂ ਤੁਹਾਡੇ ਲਈ ਇੰਤਜ਼ਾਮ ਕਰਕੇ ਰੱਖਣਗੇ। ਸੱਚ ਜੀ, ਹੁਣ ਇਹ ਸੇਠ ਆ ਗਿਆ ਜੀ, ਉਹ ਗੱਲ ਤਾਂ 10,000 ਦੀ ਹੋਈ ਸੀ ਜੀ, ਮੰਦਾ ਆ ਜੀ, ਗੱਲ ਸੱਚੀ ਹੈ ਸੱਸ। ਜਦ ਤੱਕ ਲੋੜ ਹੁੰਦੀ ਹੈ ਨਾ ਬੰਦਾ ਸਭ ਕਮਿਟ ਕਰੀ, ਜੋ ਲੋੜ ਪੂਰੀ ਹੋ ਗਈ ਯਾਰ ਹੁਣ ਇੰਨਾ ਦਿਆਂ, ਹੁਣ ਇਹਨਾਂ ਦਸਵੰਦ ਕੱਢਾਂ, ਹੁਣ ਆਹ ਕਰਾਂ, ਹੁਣ ਆਹ ਕਰਾਂ, ਫਿਰ ਇੱਦਾਂ ਬੰਦਾ ਸੋਚਦਾ, ਸੋਚਦਾ ਕਿ ਨਹੀਂ ਸੋਚਦਾ, ਫਿਰ ਭਾਰਾ ਲੱਗਦਾ, ਫਿਰ ਕਮਿਟ ਕੀਤਾ ਹੋਇਆ ਭਾਰਾ ਲੱਗਦਾ। ਆ ਸੇਠ ਦਾ ਹਾਲ ਉਹੀ ਹੋਣ ਲੱਗਾ, ਉਹਨੇ ਸਾਧਸੰਗ ਚੁੱਪ ਕਰਕੇ ਰੱਖਿਆ ਅਤੇ ਖਿਸਕ ਗਿਆ। ਬਾਬਾ ਜੀ ਹੱਸਣ ਲੱਗੇ, ਹੱਸਣ ਲੱਗੇ। ਜਦੋਂ ਸੇਠ ਚਲਾ ਗਿਆ ਨਾ, ਸੇਵਕ ਨੂੰ ਆਵਾਜ਼ ਮਾਰੀ ਜੀ, ਲਿਖਤ 'ਚ ਲਿਖਿਆ ਨੀਲਾ ਸਿੰਘ, ਨੀਲਾ ਸਿੰਘ ਨੂੰ ਆਵਾਜ਼ ਮਾਰੀ, ਕਹਿੰਦੇ ਨੀਲਿਆ ਇੱਧਰ ਜੀ ਬਾਬਾ, ਕਹਿੰਦੇ ਇਹ 5,000 ਚੱਕ ਅਤੇ 5 ਰੁਪਏ ਉੱਪਰੋਂ ਪਾ ਵਿਆਜ ਦੇ, ਜਿੰਨੇ ਦੇਰ ਇਹ ਸਾਡੇ ਕੋਲ ਰਿਹਾ ਆਪਾਂ ਉਹਦਾ ਵਿਆਜ ਵੀ ਦੇਣਾ। 5,000 ਚੱਕ, 5 ਰੁਪਈਏ ਉੱਪਰ ਪਾ। ਕਹਿੰਦੇ ਸੇਠ ਦੇ ਘਰ ਚਲਾ ਜਾ, ਜਾਂ ਸੇਠ ਦੇ ਘਰ ਜਾ ਕੇ, ਸੇਠ ਘਰ ਨਹੀਂ ਮਿਲੇਗਾ, ਤੈਨੂੰ ਸੇਠਾਣੀ ਮਿਲੇਗੀ ਆ, ਸੇਠਾਣੀ ਮਿਲੇਗੀ ਅਤੇ ਸੇਠਾਣੀ ਦੇ ਹੱਥ 'ਚ ਇਹ ਮਾਇਆ ਦੇਈ, 5,000 ਵੱਖਰਾ ਦੇਈ, 5 ਰੁਪਈਏ ਵੱਖਰੇ ਦੇਈ। ਅਤੇ ਕਈ ਬਾਬਾ ਜੀ ਨੇ ਕਿਹਾ ਹੈ ਆਪਣੀ ਚੀਜ਼ ਆਪਣੇ ਕੋਲ ਰੱਖੋ, ਸਾਡੀ ਚੀਜ਼ ਸਾਨੂੰ ਵਾਪਸ ਕਰੋ। ਆਖੋ ਸਤਨਾਮ।
ਆਪਣੀ ਚੀਜ਼ ਆਪਣੇ ਕੋਲ ਰੱਖੋ, ਸਾਡੀ ਚੀਜ਼ ਸਾਨੂੰ ਵਾਪਸ ਕਰੋ, ਬਸ ਇੰਨਾ ਹੀ ਕਹਿ ਕੇ ਆ ਜੀ। ਕਹਿੰਦੇ ਜੀ ਸੱਤ ਹੈ, ਸੁਣਿਓ ਧਿਆਨ ਦੇ ਨਾਲ ਸਾਸ ਕੇ। ਅਤੇ ਜਦੋਂ ਉਹ ਪਹੁੰਚਿਆ ਨਾ, ਆਪਣਾ ਗੁਰਮੁਖ ਪਿਆਰੇ ਨੀਲਾ ਸਿੰਘ ਪਹੁੰਚੇ, ਬੂਹਾ ਖੜਕਾਇਆ, ਸੇਠਾਣੀ ਬਾਹਰ ਆਈ, ਕਹਿੰਦੇ ਹਾਂਜੀ ਦੱਸੋ। ਕਹਿੰਦੇ ਜੀ ਭੁੱਚੋ ਸਾਹਿਬ ਤੋਂ ਬਾਬਾ ਜੀ ਨੇ ਭੇਜਿਆ ਜੀ, ਹੁਕਮ ਕਰੋ। ਕਹਿੰਦੇ ਜੀ ਸੇਠ ਇਹ ਮਾਇਆ ਦੇ ਕੇ ਗਿਆ 5000। ਉਹ ਬੀਬੀ ਵੀ ਹੈਰਾਨ, ਕਹਿੰਦੇ ਗੱਲ ਤਾਂ 10000 ਦੀ ਸੀ। ਕਹਿੰਦੇ ਜੀ ਪਤਾ ਨਹੀਂ, ਮੈਨੂੰ ਬਾਬਾ ਜੀ ਨੇ ਇਹ ਗੱਲ ਕਹੀ ਹੈ ਬਈ ਸੇਠ ਜੋ ਦੇ ਕੇ ਗਿਆ ਇਹ 5000 ਆ, ਅਤੇ 5 ਰੁਪਈਏ ਉੱਪਰ ਰੱਖੋ, ਆਪਣੀ ਚੀਜ਼ ਆਪਣੇ ਕੋਲ ਰੱਖੋ, ਬਈ ਸਾਡੀ ਚੀਜ਼ ਸਾਨੂੰ ਵਾਪਸ ਕਰੋ, ਸਾਡੀ ਚੀਜ਼ ਜਿਹੜੀ ਅਸੀਂ ਦਿੱਤੀ ਆ ਉਹ ਵਾਪਸ ਕਰੋ। ਹੁਣ ਸਾਧ ਸਿੰਘ ਸੇਠਾਣੀ ਤਾਂ ਗਸ਼ ਖਾ ਕੇ ਡਿੱਗੀ, ਵੀ ਆਹ ਕੀ ਬਣ ਗਈ ਗੱਲ, ਆਹ ਕੀ ਗੱਲ ਬਣ ਗਈ। ਕਹਿੰਦੇ ਨਹੀਂ ਨਹੀਂ ਇਹ ਪੈਸੇ ਨਹੀਂ ਅਸੀਂ ਫੜਨੇ। ਕਹਿੰਦੇ ਜੀ ਮੈਨੂੰ ਲੈਣ ਦਾ ਹੁਕਮ ਨਹੀਂ, ਆ ਪਕੜੋ, ਇੱਥੇ ਪਏ ਨੇ। ਨੀਲਾ ਸਿੰਘ ਜੀ ਵਾਪਸ ਆ ਗਏ। ਉਹ ਬੀਬੀ ਉੱਦਾਂ ਹੀ ਧੋੜੀ ਸੇਠਾਣੀ ਕਾਰਖਾਨੇ, ਸਾਧ ਸਿੰਘ ਰੂੰ ਦਾ ਕਾਰਖਾਨਾ ਸੀ, ਮਿਲ ਸੀ, ਦੌੜੀ ਉੱਦਾਂ ਹੀ ਨੰਗੇ ਪੈਰੀ, ਅਤੇ ਸੇਠ ਨੂੰ ਜਾ ਕੇ ਬਹੁਤ ਵਾਧੂ ਘਾਟੂ ਕਿਹਾ। ਕਹਿੰਦਾ ਕਿੰਨੀ ਮਾਇਆ ਦੇ ਕੇ ਆਏ ਸੀ? ਕਹਿੰਦੇ 5000। ਕਹਿੰਦੇ ਲਓ ਹੁਣ ਸਵਾਦ। ਉਹ 5000 ਵੀ ਵਾਪਸ ਭੇਜ ਦਿੱਤਾ, ਕਹਿੰਦੇ ਆਪਣੀ ਅਮਾਨਤ ਆਪਣੇ ਕੋਲ ਰੱਖੋ, ਆਪਣੀ ਚੀਜ਼ ਆਪਣੇ ਕੋਲ, ਅਤੇ ਸਾਡੀ ਚੀਜ਼ ਸਾਨੂੰ ਵਾਪਸ ਕਰੋ, ਸਾਡੀ ਅਮਾਨਤ ਸਾਨੂੰ ਦਿਓ। ਕਹਿੰਦੇ ਜੇ ਪੁੱਤਰ ਨੂੰ ਕੁਝ ਹੋਇਆ, ਕਹਿੰਦੇ ਸੇਠ ਜੀ ਵੇਖ ਲਿਓ, ਫਿਰ ਹੁਣ ਹੱਥਾਂ ਪੈਰਾਂ ਦੀ ਪੈ ਗਈ ਸੱਸ, ਹੱਥਾਂ ਪੈਰਾਂ ਦੀ, ਦੌੜੇ ਦੋਨੋਂ 10000 ਚੱਕਿਆ ਅਤੇ ਦੌੜੇ। ਹੁਣ 10000 ਜਾ ਕੇ ਜਦੋਂ ਬਾਬਾ ਜੀ ਦੇ ਅੱਗੇ ਰੱਖਿਆ ਨਾ, ਕਹਿੰਦਾ ਬਾਬਾ ਜੀ ਕਰ, ਬਾਬਾ ਜੀ ਹੱਸੀ ਜਾ ਰਹੇ ਨੇ, ਬਸ ਹੱਸ, ਉਹ 10000 ਸਾਹਮਣੇ ਪਿਆ ਹੱਸਦੇ ਪਏ। ਕਹਿੰਦੇ ਸੇਠਾ ਕੀ ਹੋਇਆ? ਕਹਿੰਦਾ ਬਾਬਾ ਜੀ 10000 ਪਿਆ। ਕਹਿੰਦੇ ਹੁਣ 5000 ਕਿੱਥੋਂ ਆਇਆ, ਹੁਣ ਕਿੱਥੋਂ ਆਇਆ, ਤੂੰ ਤਾਂ ਕਹਿੰਦਾ ਜੀ ਹੈ ਨਹੀਂ। ਕਹਿੰਦਾ ਬਾਬਾ ਜੀ ਗਲਤੀ, ਮਨ ਬੇਈਮਾਨ ਹੋ ਗਿਆ ਸੀ, ਮਨ ਬੇਈਮਾਨ ਹੋ ਗਿਆ ਸੀ ਬਾਬਾ ਜੀ। ਬਾਬਾ ਪੁੱਤਰ ਨੂੰ ਕੁਝ ਨਾ ਹੋਵੇ, ਅਸੀਂ ਕਿਸੇ ਥਾਂ ਜੋਗੇ ਨਹੀਂ ਰਹਾਂਗੇ। ਬਾਬਾ ਜੀ ਹੱਸੀ ਜਾਣ। ਬਾਬਾ ਜੀ ਕਹਿੰਦੇ ਨਾ ਤੇਰੇ ਮੈਂ 5000 ਨੂੰ ਹੱਥ ਲਾਇਆ, ਨਾ ਮੈਂ ਤੇਰੇ 10000 ਨੂੰ ਹੱਥ ਲਾਉਣਾ। ਸਾਧਾਂ ਦਾ ਮਾਇਆ ਦਾ ਕੀ ਕੰਮ ਭਾਈ, ਅਸੀਂ ਫਕੀਰ ਬੰਦੇ ਆ, ਸਾਨੂੰ ਮਾਇਆ ਦੀ ਕੀ ਲੋੜ? ਉਹ ਕਹਿੰਦੇ ਨਾ ਬਾਬਾ, ਹੁਣ ਉਹ ਸੋਚਦੇ ਪਏ ਨੇ ਕਿ ਪਤਾ ਨਹੀਂ ਬਾਬਾ ਜੀ ਹੁਣ ਮਾਇਆ ਨਹੀਂ ਲੈ ਰਹੇ ਅਤੇ ਪੁੱਤਰ ਕੁਝ ਹੋ ਜਾਣਾ। ਕਹਿੰਦੇ ਤੇਰੇ ਬੱਚੇ ਨੂੰ ਕੁਝ ਨਹੀਂ ਹੁੰਦਾ, ਇਹ ਗੁਰੂ ਨਾਨਕ ਵੱਲੋਂ ਦਿੱਤਾ ਗਿਆ, ਇਹਨੇ ਬੜਾ ਵੱਡਾ ਸੇਠ ਬਣਨਾ, ਤੇਰੇ ਤੋਂ ਵੱਡਾ ਸੇਠ ਬਣਨਾ ਹੀ, ਸਮਝ, ਇਹਦੇ 'ਤੇ ਗੁਰੂ ਨਾਨਕ ਦੀ ਕਿਰਪਾ ਹੈ, ਕਿਤੇ ਨਹੀਂ ਜਾਂਦਾ ਤੇਰਾ ਪੁੱਤਰ। ਕਹਿੰਦੇ ਪੁੱਤਰ ਵੀ ਰੱਖ, ਇਹ ਭੇਟਾ ਵੀ ਚੱਕ, ਸਾਨੂੰ ਮਾਇਆ ਨਾਲ ਕੀ ਲੈਣਾ ਦੇਣਾ। ਸਾਰੇ ਫਿਰ ਹੈਰਾਨ ਹੋਏ ਪਏ, ਕਹਿੰਦੇ ਜੇ ਲੈਣਾ ਦੇਣਾ ਨਹੀਂ ਤਾਂ ਫਿਰ ਬਾਬਾ ਜੀ ਨੇ ਮੰਗੀ ਕਿਉਂ? ਉਹ ਕਹਿਣ ਲੱਗੇ ਸੇਠਾ ਤੈਨੂੰ ਬਸ ਖਾਲੀ ਆਹ ਦਿਖਾਉਣਾ ਸੀ, ਜਿਹਨੂੰ ਤੂੰ ਮਾਇਆ ਨੂੰ ਪਕੜ ਕੇ ਬੈਠਾ ਹੋਇਆ, ਮਾਇਆ ਹੀ ਸਭ ਕੁਝ ਹੈ, ਮਾਇਆ ਹੀ ਸਭ ਕੁਝ ਹੈ, ਮਾਇਆ ਹੀ ਸਭ ਕੁਝ ਹੈ। ਕਹਿੰਦੇ ਮਾਇਆ ਤੋਂ ਉੱਪਰ ਵੀ ਬਹੁਤ ਕੁਝ ਹੁੰਦਾ ਹੈ, ਆਖੋ ਸਤਨਾਮ। ਅੱਜ ਤੈਨੂੰ ਸਮਝ ਲੱਗੀ ਪੁੱਤਰ 'ਤੇ ਗੱਲ ਆਈ ਤੇ ਕਿਵੇਂ ਮਾਇਆ ਨਿਕਲੀ? ਕਹਿੰਦੇ ਇਹ ਮਾਇਆ ਕਦੇ ਦਾਨ ਪੁੰਨ 'ਚ ਸਫਲੀ ਕੀਤੀ ਆ, ਕਦੇ ਦਾਨ ਪੁੰਨ ਸਫਲੀ ਕੀਤੀ ਆ? ਕਹਿੰਦੇ ਜੀ ਨਹੀਂ। ਕਹਿੰਦੇ ਤੇਰੇ ਕੋਲ 10000 ਕਢਾਇਆ ਇਸ ਕਰਕੇ ਕਿ ਪੁੱਤਰ ਦੇ ਨਾਮ ਦਾ ਦਾਨ ਪੁੰਨ ਕਰ, ਆਖੋ ਸਤਨਾਮ। ਪੁੱਤਰ ਦੇ ਨਾਮ ਦਾ ਦਾਨ ਪੁੰਨ ਕਰ, ਕਿੱਥੇ ਦੇਣਾ ਕਿੱਥੇ ਨਹੀਂ ਹੈ ਤੂੰ ਦੇਖ।
ਜਿੱਥੇ ਲੋੜ ਹੈ ਕੋਈ ਲੋੜਵੰਦ ਨਜ਼ਰ ਆਵੇ। ਕਹਿੰਦੇ ਕਦੇ ਦਾਨ ਪੁੰਨ ਤੂੰ ਨਹੀਂ ਕੱਢਿਆ, ਕਦੇ ਦਾਨ ਪੁੰਨ ਲਈ ਮਾਇਆ ਨਹੀਂ ਕੱਢਣਾ, ਕੱਢੀ ਆ? ਕਹਿੰਦੇ ਜੀ ਅੱਜ ਤੱਕ ਨਹੀਂ ਕੱਢੀ। ਕਹਿੰਦੇ ਬਸ ਇਹ ਪੁੱਤਰ ਦਾ ਮੁੱਲ ਪਾਇਆ ਸੀ ਇਸ ਕਰਕੇ ਕਿ ਪੁੱਤਰ ਦੇ ਨਾਮ ਦਾ 10,000 ਤੇ ਅੱਗੋਂ ਪੁੱਤਰ ਦੇ ਨਾਮ ਦਾ ਕੱਢੀ ਜਾਈ ਤੇ ਬਰਕਤਾਂ ਬੱਚੇ ਨੂੰ ਤੇ ਤੇਰੇ ਕਾਰੋਬਾਰ ਨੂੰ ਪੈਂਦੀਆਂ ਰਹਿਣਗੀਆਂ। ਹੱਥ ਜੋੜੇ ਸੇਠ ਨੇ, ਕਹਿੰਦੇ ਜੀ ਮੈਨੂੰ ਪਤਾ ਲੱਗ ਗਿਆ, ਮੈਨੂੰ ਸਬਕ ਮਿਲ ਗਿਆ, ਅੱਜ ਤੋਂ ਬਾਅਦ ਹਰ ਮਹੀਨੇ ਦਾ ਮੈਂ ਜੋ ਕਮਾਈ ਹੋਏਗੀ ਦਸਵੰਧ ਪੁੱਤਰ ਦੇ ਨਾਮ ਦਾ, ਮੈਂ ਗੁਰੂ ਦੇ ਨਾਮ ਦਾ ਪੁੱਤਰ ਨਿਮਿਤ ਮੈਂ ਕੱਢਾਂਗਾ, ਗੁਰੂ ਦੇ ਨਾਮ ਦਾ ਪੁੱਤਰ ਨਿਮਿਤ ਮੈਂ ਕੱਢਾਂਗਾ ਤੇ ਜਿੱਥੇ ਯੋਗ ਹੋਏਗਾ ਦਿਆਂਗਾ। ਪਰ ਮਹਾਂਪੁਰਖੋ ਆਹ 10,000 ਮੈਂ ਨਹੀਂ ਚੱਕਦਾ, ਆਹ ਮੈਂ ਨਹੀਂ ਚੱਕਦਾ, ਇਹ ਇੱਥੇ ਤੁਹਾਡੇ ਨਿਮਿਤ ਕੱਢੇ ਨੇ। ਤੇ ਆਪ ਜੀ ਮਹਾਂਪੁਰਖ ਥੋੜ੍ਹਾ ਜਿਹਾ ਨਾ ਤਿਰਛੀ ਨਿਗਾਹ ਕਰਕੇ ਕਹਿੰਦੇ ਤੈਨੂੰ ਜੋਗਿਆ, ਇਹ ਮਾਇਆ ਸਾਡੇ ਕਿਸ ਕੰਮ ਦੀ? ਕਹਿੰਦੇ ਬਾਬਾ ਜੀ ਫਿਰ ਜਿੱਥੇ ਤੁਸੀਂ ਕਹੋ। ਬਾਬਾ ਜੀ ਕਹਿਣ ਲੱਗੇ ਚੰਗਾ ਫਿਰ ਮੈਨੂੰ ਪਿੰਡ ਦਾ ਨਾਮ ਭੁੱਲ ਗਿਆ, ਸਾਧ ਸੰਗਤ ਲਿਖਤ 'ਚ ਲਿਖਿਆ ਸੀ, ਕਹਿੰਦੇ ਉੱਥੇ ਚਲਾ ਜਾ, ਗੁਰੂ ਨਾਨਕ ਦਾ ਬੜਾ ਪਿਆਰਾ ਇੱਕ ਸਿੱਖ, ਬੜਾ ਪਿਆਰਾ ਅੰਮ੍ਰਿਤ ਵੇਲੇ ਜਾਗਣ ਵਾਲਾ, ਬੰਦਗੀ ਕਰਨ ਵਾਲਾ, ਉਹਨੂੰ ਲੋੜ ਹੀ, ਉਹਨੂੰ ਬਹੁਤ ਲੋੜ ਹੀ। ਕਹਿੰਦੇ ਜਾ ਜਾ ਕੇ ਆਪਣੇ ਹੱਥੀ ਉਹਨੂੰ ਇਹ 10,000 ਦੇ ਕੇ ਆ, ਉਹਦੀਆਂ ਸਾਰੀਆਂ ਲੋੜਾਂ ਪੂਰੀਆਂ ਹੋਣਗੀਆਂ, ਜਿੱਦਾਂ ਜਿੱਦਾਂ ਅਸੀਸ ਦੇਗਾ ਤੇਰੇ ਘਰ ਬਰਕਤਾਂ ਆਣਗੀਆਂ। ਆਖੋ ਸਤਨਾਮ ਵਾਹਿਗੁਰੂ। ਹੱਥ ਜੋੜੇ ਸੇਠ ਨੇ, ਸੇਠਾਣੀ ਨੇ, ਅੱਖਾਂ ਰੋ ਰਹੀਆਂ, ਕਹਿੰਦੇ ਮਹਾਂਪੁਰਖੋ ਤੁਹਾਨੂੰ ਸਮਝਣ 'ਚ ਬਹੁਤ ਵੱਡੀ ਗਲਤੀ ਹੋ, ਬਹੁਤ ਵੱਡੀ ਗਲਤੀ, ਅੱਜ ਸਮਝ ਲੱਗੀ, ਅੱਜ ਸਮਝ ਲੱਗੀ ਕਿ ਤੁਸੀਂ ਸਾਡਾ ਕਿਸ ਤਰੀਕੇ ਦੇ ਨਾਲ ਭਲਾ ਕਰ ਰਹੇ ਸੀ, ਕਿਸ ਤਰੀਕੇ ਦੇ। ਮਹਾਂਪੁਰਖੋ ਤੁਸੀਂ ਹਰ ਵੇਲੇ ਸਾਡੇ ਭਲੇ ਦੀ ਸੋਚਦੇ ਰਹੇ, ਅਸੀਂ ਆਪਣੇ ਬਚਨਾਂ ਤੋਂ ਪਿੱਛੇ ਹਟਦੇ ਰਹੇ। ਕਹਿੰਦੇ ਬਸ ਸੇਠਾ ਦੋ ਚੀਜ਼ਾਂ ਦਾ ਧਿਆਨ ਪੱਕਾ ਰੱਖੀ, ਜਿਸ ਅੰਮ੍ਰਿਤ ਵੇਲੇ ਕਰਕੇ ਗੁਰੂ ਨਾਨਕ ਨੇ ਦਾਤ ਦਿੱਤੀ ਹੈ ਉਹ ਅੰਮ੍ਰਿਤ ਵੇਲਾ ਨਾ ਛੱਡੀ, ਉਹ ਅੰਮ੍ਰਿਤ ਵੇਲਾ ਨਾ ਛੱਡੀ। ਤੇ ਜਿਹੜਾ ਇਸ਼ਾਰਾ ਤੈਨੂੰ ਮੈਂ ਦਿੱਤਾ ਹੈ, ਇਹ ਬੱਚੇ ਦਾ ਮੁੱਲ ਪਾਇਆ ਸੀ, ਮੁੱਲ ਪਾ ਕੇ ਦਸਵੰਧ ਤੇਰਾ ਕਢਵਾਇਆ, ਇਹ ਦਸਵੰਧ ਕਦੇ ਨਾ ਰੋਕੀ, ਨਾ ਅੰਮ੍ਰਿਤ ਵੇਲਾ ਰੋਕੀ, ਨਾ ਦਸਵੰਧ ਰੋਕੀ। ਕਹਿੰਦੇ ਫਿਰ ਵੇਖ ਗੁਰੂ ਨਾਨਕ ਦੇ ਨਜ਼ਾਰੇ, ਆਖੋ ਸਤਨਾਮ, ਇਹ ਗੁਰੂ ਨਾਨਕ ਦੇ ਨਜ਼ਾਰੇ। ਆਜੇ ਸੰਤ ਦੀ ਸੰਗਤ, ਆਜੇ ਸੰਤ ਦੀ ਸੰਗਤ। ਜਦੋਂ ਉਹ ਦੰਪਤੀ ਜੋੜਾ ਉੱਠ ਕੇ ਤੁਰਨ ਲੱਗਾ, ਮਾਨੋ ਮਾਨੋ ਉਹਨਾਂ ਦੇ ਹਿਰਦੇ ਚੋਂ ਆ ਪੰਗਤੀਆਂ ਨਿਕਲਦੀਆਂ ਹੋਣ, ਕਿਹੜੀਆਂ? ਇਹੋ ਮਨ ਸੰਤਨ ਕੈ ਬਲਿਹਾਰੀ, ਇਹੋ ਮਨ ਸੰਤਨ ਕੈ, ਇਹੋ ਮਨ ਸੰਤਨ ਕੈ ਬਲਿਹਾਰੀ, ਇਹੋ ਮਨ ਸੰਤਨ।